ਕਾਫ ਕਦਰ ਪਛਾਨ ਕੇ ਮਾਪਿਆਂ ਦੀ ਹੀਰ ਖੇੜਿਆਂ ਨਾਲ ਤਿਆਰ ਹੋਈ ਲੱਜ ਲਾਜ ਤੇ ਜਿੰਦੜੀ ਬਹੁਤ ਮਿੱਠੀ ਹੀਰ ਮੂਰਨਾ ਨੱਚਿਆ ਲਾਲੋਈ ਰਾਂਝਾ ਟਮਕ ਚੁੱਕ ਖੇੜਿਆਂ ਨਾਲ ਹੋਇਆ ਢੋਲੀ ਖੇੜਿਆਂ ਦੇ ਬੂਹੇ ਜਾਏ ਢੋਈ ਆਸ਼ਮ ਸ਼ਾਮੀ ਆ ਕੇ ਸਾਡ ਛੱਡ ਵਿੱਚੇ ਇਦੋਂ ਅਗਲੀ ਵਾਰ ਤਾਇਆ ਕੋਈ ਕਾਫ ਕੋਟ ਹਜ਼ਾਰੇ ਨੂੰ ਉਠਤਾ ਆ ਹੋਰ ਚਾਹ ਕਰੀ ਮੂਲ ਨਾ ਪੁੱਜਦੀ ਸੋ ਲੈਂਦਾ ਹੋ ਕੇ ਤੇ ਪਛੋਤਾਮदाई ਚਿਖਾ ਇਸ਼ਕ ਦੀ ਮੂਲ ਨਾ ਬੁੱਝਦੀ ਸੋ ਰਾਂਡੇ ਰੋਏ ਦਿੱਤਾ ਵੇਖ ਪਾਂਹਾਂ ਨੂੰ ਮੂੰਹ ਦੁਆਏ ਸਲਾਮ ਨਾ ਸੁਝਦੀ ਸੋ ਆਸਮਾں ਸ਼ਾਵੇ ਓਗ ਬੇਹੋਸ਼ ਕੀਤਾ ਹੋਰ ਗਣਤੀ ਮੁਝ ਨਾ ਤੁਝ ਦੀ ਸੋ ਲਾਮ ਲਾਇ ਕੇ ਪ੍ਰੀਤ ਲੇ ਖਾਏ ਚਿੱਠੀ ਹੀਰ ਰਾਂਝਣੇ ਦੀ ਵੱਲ ਫੇਰ ਕੱਲੀ ਸਾਨੂੰ ਮਹਿਣਾ ਦੇ ਕੇ ਜੱਗ ਸਾਰੇ ਆਪ ਤਖਤ ਹਜ਼ਾਰੇ ਦੀ ਜਾਏ ਮੱਲੀ ਰਾਂਝਾ ਵੇਖ ਦੇ ਫੇਰ ਉਦਾਸ ਹੋਇਆ ਪੋਰਾ ਰਹੇ ਨਾ ਜੀਉ ਦੀ ਵਾਗ ਠੱਲੀ ਹਾਸ਼ਮਸ਼ਾਰੰਗੀ ਟੇਨੇ ਹੀਰ ਪਿਛੇ ਜੋਗ ਪਾਤ ਸੀਤੇ ਖਾਕਮਲੀ ਮੇ ਮੁਖ ਵਿਭੂਤ ਲਗਾਏ ਰਾਂਝਾ ਕੰਨੀ ਮੁੰਦਰਾ ਤੇ ਹੋਇਆ ਜਟਾ ਧਾਰੀ ਤੁਮ ਬਾਥ ਤਾਂਬਾ ਲੱਕ ਲੰਗ ਸੋਹੇ ਭਲੀ ਪਾਇਓ ਸੁ ਜੋਗ ਦੀ ਜੁਗਤ ਸਾਰੀ ਜਾਏ ਪਹੁੰਚਿਆ ਰੰਗਪੁਰ ਖੇੜਿਆਂ ਦੇ ਵੇੜੇ ਹੀਰ ਦੇ ਜਾ ਕੇ ਕੇਸ਼ ਧਾਰੀ ਹਾਸ਼ਮ ਸ਼ਾਮੀਆਂ ਯਾਰ ਵੇਖਣੇ ਨੂੰ ਰਾਂਝੇ ਭੇਸ ਬਟਾਹ ਖੂਬਕਾਰੀ ਨੂਨ ਨਿਹੋ ਮੁਠੀ ਹੀਰ ਚੂਰ ਆਹੀ ਰਾਂਝੇ ਜਾਏ ਲੱਖ ਬੋਲਾ ਆਸੀ ਹੀਰ ਸੁਣੀ ਆਵਾਜ਼ ਤੇ ਉੱਠ ਬੈਠੀ ਬੋਲ ਉਮੀਦ ਦਾ ਖਰਾ ਸੋ ਖਾਇ ਸੀ ਇਸ਼ਕ ਯਾਰ ਦੀ ਵਾਉ ਪਛਾਣਦਾ ਹੈ ਹੋ ਆਪਰਾਂਜਾ ਵੇੜੇ ਆਇਆ ਸੀ ਆਸ਼ਮ ਸ਼ਾਮੀ ਆ ਲੋਕ ਝੂਠ ਆਖੇ ਰਾਂਝੇ ਨਾਲ ਸਹਿਤੀ ਝੇੜਾ ਪਾਇਆ ਸੀ ਵਾਉ ਵੇਖੇ ਹੀਰ ਦਾ ਰੰਗ ਰਾਂਝੇ ਮਾਰਿਆ ਤੇ ਖਰਾਬੇ ਤਾਬ ਹੋਇਆ ਦਰਦ ਇਸ਼ਕ ਦੇ ਫਟ ਤੇ ਲੂਣ ਪਾਇਆ ਅਗ ਇਸ਼ਕ ਦੀ ਨਾਲ ਕਬਾਬ ਹੋਇਆ ਘੁੱਟ ਵੱਟ ਕੇ ਮੂੰਹੋਂ ਨਾ ਬੋਲਿਆ ਸੀ ਮੋੜ ਪਿਛਾ ਨੂੰ ਫੇਰ ਸ਼ੇਤਾਬ ਹੋਇਆ ਹਾਸ਼ਮ ਸ਼ਾਮੀਆਂ ਤੂਆਂ ਪਾਉਣੇ ਦੇ ਰਾਂਝਾ ਫਿਕਰ ਦੇ ਵਿੱਚ ਖਰਾਬ ਹੋਇਆ ਇਹ ਹੀ ਲਾਹ ਹਕੀਮ ਦੀ ਬਹੁਤ ਹੋਈ ਪਰੋਗ ਹੀਰ ਦਾ ਕਿਨੇ ਨਾ ਪਾਇਆ ਸੀ ਹੱਥ ਬੰਨ ਖੇੜਾ ਕਰ ਜ ਆਪਣੀ ਨੂੰ ਜੋਗੀ ਪਾਸ ਦੀਨ ਹੋ ਆਇਆ ਸੀ ਘਰ ਚੱਲੀਏ ਜੀ ਸਾਡੇ ਭਾਗ ਹੋਏ ਹੀਰ ਬਹੁਤ ਡਾਡਾ ਦੁੱਖ ਪਾਇਆ ਸੀ ਆਸ਼ਮ ਸ਼ਾਮੀਆਂ ਮੌਲੇ ਦੁਸ਼ਮਣਾਂ ਨੂੰ ਹੱਥ ਬੰਨ ਕੇ ਆਣੇ ਵਾਇਆ ਸੀ ਲਾਮ ਲਾਇ ਪਰੀਤ ਵੇਤ ਕੀਤੇ ਰਾਂਝੇਦਾਰ ਹੁਆਂ ਤੇ ਵੱਡਾ ਜ਼ੋਰ ਪਾਇਆ ਸਮਾ ਪਾਏ ਕਿ ਹੀਰ ਨੂੰ ਸੰਗ ਲੀਤਾ ਚੋਰੀ ਝੰਗ ਸਿਆਲ ਨੂੰ ਉਠਤਾਇਆ ਪਿੱਛੇ ਖਬਰ ਹੋਈ ਖੇੜੇ ਉੱਠ ਬਗੇ ਰਾਜੇ ਅਦਲੀ ਦੇਸ਼ਰ ਹੱਥ ਆਇਆ ਆਸ਼ਮ ਸ਼ਾਮੀਆਂ ਵੇਖ ਸੁਬਾਹ ਹੋਈ ਰਾਜੇ ਪਾਸ ਹਜ਼ੂਰ ਨੇ ਆਉ ਪਾਇਆ ਹਲਫ ਆਖਿਆ ਹੀਰ ਨੂੰ ਦੱਸ ਹੀਰੇ ਤੇਰੇ ਨਾਂ ਰਾਂਝੇ ਕਿਹਾ ਸਾਖ ਹੈ ਜੀ ਹੀਰ ਆਖਿਆ ਸਾਖ ਨਾ ਆਸ਼ਕਾਂ ਦੇ ਮੇਰਾ ਦੀਨ ਈਮਾਨੇ ਚਾਕ ਹੈ ਜੀ ਝੂਠ ਬੋਲਣੇ થી ਕੁਝ ਨਫਾ ਨਹੀਂ ਹੋਏ ਜਾਵਣਾ ਅੰਤ ਨੂੰ ਖਾਕ ਹੈ ਜੀ ਆਸ ਮੇ ਆਖਿਆ ਹੀਰ ਨੇ ਰੱਬ ਜਾਣੇ ਮੇਰਾ ਖੇੜਿਆਂ ਤੋਂ ਪੱਲਾ ਪਾਕ ਹੈ ਜੀ ਇਹ ਯਾਰ ਨੂੰ ਯਾਰ ਦੇ ਹੱਥ ਦਿੱਤਾ ਉਹਨਾਂ ਖੇੜਿਆਂ ਚਾਏ ਕਾ ਦੇੜਿਓਈ ਜੁਗ ਜੁਗ ਹੋਵੇ ਰਾਜ ਆਦਲਾਂ ਦਾ ਰਾਜੇ ਨਿਉਂ ਹੀ ਨਿਉਂ ਨੇ ਵੇੜਿਓਈ ਦੁੱਖ ਪਾਏ ਕੇ ਸੁੱਖ ਨਸੀਬ ਹੋਇਆ ਜਿਨਾ ਇਸ਼ਕ ਦਾ ਸਾਖਸ 헤ੜਿ ਹੋਈ ਹਾਸ਼ਮ ਸ਼ਾਮੀ ਆਉਨਾ ਦੂਤਿਆਂ ਦਾ ਬੂਟਾ ਮੋਢ ਥੋਂ ਚਾਹੇ ਉਹ ਖੇੜਿ ਹੋਈ